तुमरे काज सवारे सात गुर तुमरे काज सवारे तुमरे काज सवारे सात गुर तुमरे काज सवारे सात गुर ਜਿਸ ਡਿਠੇ ਸਬਦ ਜਾਏ ਤੇ ਬਹਾਦਰ ਸਿਮਰਿਆ ਕਰ ਨਾਉਣ ਦਿਆਵੇ ਧਾਏ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਏ ਦੂਸਰਾ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਚਰਨ ਕਮਲਾਂ ਪਾਸ ਸੁਝਿਆ ਐਸਵਤ ਆਪ ਜੀ ਦੇ ਪਾਵਨ ਪਿੱਤਰ ਸਰੂਪ ਸਤਿਗੁਰ ਜੀ ਆਪ ਜੀ ਜਿਸ ਤਰ੍ਹਾਂ ਸੇਵਕਾਂ ਦੇ ਗ੍ਰਹਿ ਵਿਛਾਏ ਨੇ ਆਪ ਜੀ ਦੇ ਬੱਚਿਆਂ ਪਾਸੋਂ ਰਸਤੇ ਵਿੱਚ ਆਉਂਦਿਆਂ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਕਰਨ ਵਾਸਤੇ ਸਮਤ ਬਖਸ਼ਿਸ਼ ਕਰਨੀ ਕਰੋ ਕਿਰਪਾ ਪ੍ਰਕਾਸ਼ਮਾਨ ਅੱਗੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦਰ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਗੁਰੂ ਲਾਰੇ ਦੇ ਅਗਲੋ ਧਰਮ ਦੇ ਹਿਰਦੇ ਬਹੁਤ ਆਇਓ ਸਮੁੰਦਰ ਮੈਂ ਮੂਡ ਤਥੇ ਕਬੂ ਮਟ ਹੈ ਨਹਿਰੇ ਤੇ ਉਹ ਜਿਨੇ ਅਰਜਨ ਦੇਵ ਗੁਰੂ ਫਿਰ ਸੰਕਟ ਗੁਣ ਗਰ ਬਣਾਇਆ ਆਇਓ ਧਰਮ ਗਗਨ ਨਵ ਖੰਡ ਮੈਂ ਜੋਤ ਸਰੂਪੀ ਹੋ ਭਾਰ ਅਨੁਮਤ ਦਾ ਕੁਛ ਭੇਦ ਨਹੀਂ ਗੁਰੂ ਅਰਜਨ ਆਇਓ ਹਮੇ ਅਵਗਣ ਭਰੇ ਗੁਣ ਨਾਹੀ ਅੰਮ੍ਰਿਤ ਛਾੜ ਵਿਖੇ ਵਿਖਾਹੀ ਮਾਇਆ ਮੋਹ ਪਰਮ ਪੈ ਭੁਲੇ ਹਰੋ ਸੋ ਪ੍ਰੀ ਪ੍ਰਭ ਗਾਈ ਤੁਮ ਪੰਥ ਸੁਣਿਓ ਗੁਰੂ ਸੰਗਤ ਤੁਹੇ ਮਲੰਤ ਜੰਤਰਾ ਸੁਮਟਾਈ ਤ੍ਰਿਫਿਰ ਦਾਸ ਭਾਟ ਕੀਰਤ ਕੀ ਗੁਰਨਾਮ ਦਾਸ ਰਾਖੋ ਸਰਨਾਈ ਸਤਨਾਮ ਸੁਮੰਦਰ ਬਰਹੁਆ ਤ੍ਰਿਫਿਰ ਕਾਤ ਨਹਾਰਾ ਸ਼ਬਦ ਮਰੋ ਪਰ ਜੀਵ ਸਦ ਹੀ ਕਾਮ ਕਰ ਮਰ ਨ ਹੋਈ ਅਭਿਆਨ ਸਦਾ ਮਨ ਵਿੱਚ ਹੈ ਸ਼ਬਦ ਪਾਵੇ ਗੁਰ ਨਾਨਕ ਨਾਮ ਮਰਤ ਸੰਤਾਇਆ ਜਪੇ ਸੋਈ ਮਰਤ ਸੁਣ ਭਵਨਾ ਵਿਆਪੇ ਪ੍ਰਭ ਸੁਣ ਦੁਖਨਾ ਸੁਣ ਤਾਪੈ ਸਰਬੰਦਾ ਨਾਨਕ ਪਹਰਾਇਓ ਪ੍ਰਭ ਸੁਣ ਸੁਣਾਉਣ ਦਾ ਪ੍ਰਭ ਸੁਣ ਜਾ ਚੰਤਰ ਬੋਧਾ ਪ੍ਰਭ ਸੁਣ ਦਰਤ ਪੂਜਾ ਪ੍ਰਭ ਸੁਣ ਦਰਸ਼ਾ ਦੂਜਾ ਪ੍ਰਭ ਸੁਣ ਤੁਮ ਸੁਣਾਨੀ ਪ੍ਰਭ ਸੁਣ ਦਰ ਗਰਮਾਨੀ ਕਰਕੇ ਸੁਮਨ ਹੋ ਸ਼ੋਕ ਲਾਭ ਕਰਕੇ ਸੁਮਨ ਸੋ ਕਰ ਪਰਾ ਸੇ ਸੁਮਨ ਜੀ ਮਰ ਜਾਏ ਅਮਰ ਕਲਾਮ ਦੇ ਮੈਂ ਸਮਾਏ ਕਰਦੀ ਵਸੇ ਸਾਧ ਕ੍ਰਿਸ਼ਨਾ ਨਾਲ ਕਿਰਪਾ ਦਾ ਸੰਤ ਸਲਾਮ ਪ੍ਰਭੂ ਸੁਮਰੇ ਸੁਮਨ ਮੰਤਾ ਪ੍ਰਭੂ ਸੁਮਰੇ ਸੁਮਨ ਪ੍ਰਮਾਣ ਪ੍ਰਭੂ ਸੁਮਰੇ ਸੁਮਨ ਪ੍ਰਮਾਣ ਪ੍ਰਭੂ ਸੁਮਰੇ ਸੁਮਨ ਮੰਤਾ ਜੀ ਪ੍ਰਭੂ ਸੁਮਰੇ ਸੁਮਨ ਪ੍ਰਮਾਣ ਪ੍ਰਭੂ ਸੁਮਰੇ ਸੁਮਨ ਪ੍ਰਮਾਣ ਜੀ ਆਇਓ ਨਾਨਕ ਕੇ ਪ੍ਰਸਾਦ ਵਸਮਰੀ ਜੈ ਮਾਤ ਦਾ ਸੁਮੀਤ ਨਾ ਭਾਈ ਮਨੁ ਹਨ ਪ੍ਰਸੰਗ ਸਹਾਇ ਮੰਦਰਾ ਪਰਿ ਹਰਿ ਕਾ ਨਾਮ ਜਪ ਤੁਸਤਰੇ ਕੁਮਾਰ ਤਿਸਨਾ ਜਾਵੇ ਕਾ ਨਾਮ ਜਪ ਕੋ ਗਾਵੇ ਜੇ ਮਾਰਗ ਜਾ ਤੋ ਕੇਲਾ ਤੁਰ ਨਾਮ ਸੁਮਤ ਸੇਲਾ ਸੋ ਨਾਮ ਸੁਰਤ ਜੀ ਨਾਮ ਗੁਰਮ ਪ੍ਰਮਤ ਪਾਈ ਸੁਰਤ ਨਾਇ ਕੋ ਲਖਾਰੀ ਨਾਮ ਜਪ ਤੈ ਕਾਰ ਪ੍ਰਾਹੀ ਪਰਤ ਰਵਿੰਦ ਆਇ ਸ਼ਿੰਗਾਰੇ ਹਰਿ ਕਾ ਨਾਮ ਤੁਰਕਾਰ ਉਧਾਰੇ ਇੱਕ ਦੋ ਜਨ ਮਰ ਜਾਮ ਨਾਮ ਜਾਣੀ ਪੋਤ ਪੋਤ ਜਨਾਲ ਸੁਰਤ ਸਮਾਗ ਨਾਮ ਰਸਮਤ ਆਠ ਪੈਰ ਜਿਨ ਹਰ ਹਰ ਜਪੇ ਹਲਕਾ ਭਗਤ ਪਰ ਜਨ ਜਪੇ ਹਲਕੀ ਭਗਤ ਮੁਕਤਵਰ ਕਰੇ ਨਾਨਕ ਜਿਨ ਸੰਕੇਤੇ ਕਰੇ ਪਾਰ ਜਾਤੇ ਹਰ ਗੁਰਾਮ ਕਾਮ ਜਿਨ ਹਰ ਹਰ ਗੁਰੂ ਕਾਮ
ਸਭ ਕੁਮਾਰ ਕੀ ਕਥਾ ਨਾਮ ਸੁਨਤ ਦਰਦਰਥਾ ਨਾਮ ਕੀ ਮਹਿਮਾ ਸੰਤਰ ਰਵਸਾ ਸੰਤ ਪ੍ਰਤਾਪ ਗੁਰੂ ਕਮਨ ਦੁਖ ਮਟਾਵੇ ਹਰ ਨਾਮ ਰੇ ਸੁਨ ਗਾਵੇ ਜੇ ਕੋ ਆਪਣੇ ਸੋ ਬਾਲ ਰਸਾ ਸੰਗ ਹੋ ਮੈਸ਼ੋਰ ਜੇ ਕੋ ਜਨਮ ਰੂਪ ਗੁਰੂ ਜਨ ਸੰਤਰ ਚਿੰਤਾ ਨਾਨਕ ਪਾਪਨ ਲਿਪਾ ਨਤਨ ਕੋ ਤਨ ਤੋ ਨਾਮ ਨਥਾਮ ਕੋ ਨਾਮ ਤੇਰਾ ਥਾਉ ਨੇ ਮਾਨੇ ਕੋ ਕੋ ਤੇ ਰੋਮਾਨ ਸੋ ਗਰਾ ਕੋ ਦੀ ਬੋਦਾਸ ਨਾਮ ਸਲੋਕਾ ਗੁਰਗੁਣਾ ਤਿਆ ਨਿਆ ਸੋ ਪ੍ਰਸਤਾ ਸਮਾਲ ਗੁਰੂ ਜੀ ਦੇ ਤੀਸਰਾ ਕੋ ਨਾਨਕ ਜੀ ਹੀ ਨਾਮ ਰਚਪਦੇ ਜਾਗਤਾ ਬ੍ਰਹਮ ਤਿਆਗਤਾ ਬ੍ਰਹਮ ਗਿਆਨੀ ਕਿਵਨ ਪਰਮਾਨੰਦ ਬ੍ਰਹਮ ਗਿਆਨੀ ਘਰ ਸਦਾ ਆਨੰਦ ਬ੍ਰਹਮ ਗਿਆਨੀ ਸੁਸੈ ਨਿਵਾਸ ਨਾਨਕ ਬ੍ਰਹਮ ਗਿਆਨੀ ਕਨੇ ਬਿਨਾਸ ਬ੍ਰਹਮ ਗਿਆਨੀ ਬ੍ਰਹਮ ਕਵਿਤਾ ਬ੍ਰਹਮ ਗਿਆਨੀ ਸੁਮਹਿਤਾ ਬ੍ਰਹਮ ਗਿਆਨੀ ਕੋਇ ਚਿੰਤਾ ਬ੍ਰਹਮ ਮੰਤਰਾ ਬ੍ਰਹਮ ਗਿਆਨੀ ਜਿਸਕਰੇ ਪ੍ਰਵਿਆਪ ਬ੍ਰਹਮ ਗਿਆਨੀ ਕਾ ਬ੍ਰਹਮ ਪ੍ਰਤਾਪ ਬ੍ਰਹਮ ਗਿਆਨੀ ਕਾ ਦਸਵਟ ਭਾਗੀ ਪਾਈ ਬ੍ਰਹਮ ਗਿਆਨੀ ਕੋ ਬਲਬਲ ਜਾਈ ਬ੍ਰਹਮ ਗਿਆਨੀ ਕੋ ਖੋਜ ਮਹੇਸ਼ਰ ਨਾਮ ਬ੍ਰਹਮ ਗਿਆਨੀ ਆ ਪਰਮੇਸ਼ਰ ਬ੍ਰਹਮ ਗਿਆਨੀ ਕੀ ਕੀਮਤ ਨਾ ਹੈ ਬ੍ਰਹਮ ਗਿਆਨੀ ਕੋ ਸਗਲ ਮਨ ਮਾਹੀ ਬ੍ਰਹਮ ਗਿਆਨੀ ਕੋ ਅੰਗਾਂ ਨੇ ਭੇਦ ਬ੍ਰਹਮ ਗਿਆਨੀ ਕੋ ਸਰਾਦੇਸ਼ ਬ੍ਰਹਮ ਗਿਆਨੀ ਕੋ ਗ੍ਰੰਥਾਜ ਦਾ ਅੱਖਰ ਬ੍ਰਹਮ ਗਿਆਨੀ ਸਰਬ ਕਾ ਠਾਕਰ ਬ੍ਰਹਮ ਗਿਆਨੀ ਕੀਮਤ ਕੌਣ ਵਖਾਣਾ ਹੈ ਬ੍ਰਹਮ ਗਿਆਨੀ ਕੀ ਗਾਤਾ ਹੈ ਬ੍ਰਹਮ ਗਿਆਨੀ ਜਾਣੇ ਬ੍ਰਹਮ ਗਿਆਨੀ ਤੰਤਰ ਪਾਰ ਨਾਨਕ ਬ੍ਰਹਮ ਗਿਆਨੀ ਸੁਖਦਾ ਨਮਸਕਾਰ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਵਰਤਾ ਬ੍ਰਹਮ ਸਭ ਜੀਵਨ ਨੇ ਮਰਤਾ ਬ੍ਰਹਮ ਗਿਆਨੀ ਮੁਕਤਾ ਗੁਰੂ ਜੀ ਕਾ ਦਾਤਾ ਬ੍ਰਹਮ ਗਿਆਨੀ ਪੂਰਨ ਪੁਰਖ ਵਧਾਤਾ ਬ੍ਰਹਮ ਗਿਆਨੀ ਨਾਥ ਨਾਥ ਬ੍ਰਹਮ ਗਿਆਨੀ ਕੇ ਸਭ ਪ੍ਰਣਾਥ ਬ੍ਰਹਮ ਗਿਆਨੀ ਕੇ ਸਭ ਅਵਤਾਰ ਬ੍ਰਹਮ ਗਿਆਨੀ ਆਪ ਨਿਰੰਕਾਰ ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ ਸਲੋਕਾ ਹੋਰ ਭਾਰੀ ਜੰਤਰ ਨਾਮ ਸਰਬਨਾ ਭੇਖੇ ਭਗਵਾਨ ਨਿਮਖ ਨਿਮ ਠਾਕੁਰ ਨਮਸਕਾਰ ਨਾਨਕ ਹੋ ਅਪਰਸ ਸਗਲ ਨਿਸਤਾਰ ਅਸ਼ਟਪਦੀ ਮਿਥਿਆ ਨਾਹੀ ਰਸਨਾ ਪਰਸ ਮਨ ਪ੍ਰੀਤ ਨਿਰੰਜਨ ਦਰਸਾ ਪਰ ਪ੍ਰਭ ਪ੍ਰਪੀਤ ਨੇਤਰ ਸਾਧ ਕੀਤਾ ਹੈ ਲਵ ਸੰਤ ਸੰਗੇਤ ਕਰਨਾ ਸੁਣੇ ਕਾਉ ਕਰਿੰਦਾ ਸੁਤ ਜਾਣੇ ਆਪ ਸੁਮਨ ਦਾ ਗੁਰ ਪ੍ਰਸ਼ਾਦ ਮਿਥਿਆ ਪਰ ਹਰੇ ਮਨ ਕੀ ਵਾਸਨਾ ਮੰਤਰ ਕਰੇ ਇੰਦਰੀ ਜਿਤ ਪੰਜ ਦੇ ਉੱਤੇ ਰਾਜ ਨਾਨਕ ਕੋਟ ਮਨ ਪੈਸਾ ਪਰਸ ਬੈਸਨਾ ਸਾ ਜੈਸਾ ਪ੍ਰਭ ਪ੍ਰਧਾਨਾ ਵਿਸ਼ਨ ਕੀ ਮਾਇਆ ਤੇ ਹੋਏ ਪਹਿਨਾ ਕਰਮ ਕਰ ਤੁਹਾਨੂੰ ਕਰਮ ਵੈਸਨਾ ਕਰਮ ਧਰਮਾ ਕਾ ਗੁਰ ਕੀ ਸ਼ਾਨ ਬਾਸ਼ੇ ਕੇ ਮਨ ਭਗਤ ਸਮਰਾਜ ਮਨ ਤਨ ਅੰਤਰ ਸਿਮਰ ਕਪਾਲ ਸਭ ਪ੍ਰਗਟ ਹੋ ਕਿਰਪਾਲ ਆਪਣੇ ਪ੍ਰਮਾਣ ਦੇ ਪਾਵੇ ਨਾਨਕ ਵੈਸਨ ਪਰਮ ਕਿਰਪਾਲ ਹੈ ਭਗਵਤੀ ਭਗਵੰਤਾ ਲੋਕ ਕਰਮ ਸੋ ਤਿਆਗੇ ਦੁਸ਼ਟ ਕਾ ਸੰਗ ਮਾਤਾ ਜਨ ਸੋ ਸੁਗਲਾ ਪਰ ਮਹਾਂਗਰ ਪੂਜੇ ਸੁਰ ਪਾਰ ਬ੍ਰਹਮ ਸਾਹ ਸੰਗ ਆਪਾ ਅਮਰ ਸੋ ਗਏ ਤੁਸ ਭਗਵਤੀ ਕੀ ਮਤ ਤੁਮ ਹੋ ਗਏ ਭਗਵੰਤ ਜੀ ਕਾਲ ਕਰਨ ਨੀਤਾ ਮੰਤਰ ਨਿਰਭਰ ਵਿਸ਼ਨ ਪ੍ਰੀਤਾ ਹਰ ਕੇ ਚਿੰਨ ਹਰ ਕੇ ਵਸਾਵੇ ਨਾਨਕ ਜੈਸਾ ਭਗਵਤੀ ਭਗਵੰਤ ਕਉ ਪਾਵੇ ਜੋ ਜਪੇ ਦਸਗੀ ਗਤ ਹੋਏ ਸਾਸਨ ਪਾਵੇ ਜਨ ਕੋਈ ਕਰਮ ਨਾਨਕ ਸੁਮਿਰ ਜਿਸ ਵਿਖਿਆ ਤੁਰ ਕਰਮ ਜਿਸਕੇ ਮਾਨਾ ਪਾਰ ਬ੍ਰਹਮਕਾਰ ਨਿਵਾਸ ਸੋ ਜਿਸਕਾ ਨਾਮ ਸਤਰਾ ਹੁੰਦਾ ਸਾਤਮ ਰਾਮ ਤੋਂ ਸੁਨਬਰੀ ਆ ਦਾਦ ਸੁਨਕਰ ਭੈਤਨ ਪਾਇਆ ਸਦਾ ਨਿਗਤਾ ਨੂੰ ਤੁਹਰ ਜਾਣ ਸੋ ਦਾਦਰ ਕੇ ਪ੍ਰਮਾਣ ਆਪਣੇ ਦਾਸ ਜੋ ਆਪ ਕਿਰਪਾ ਕਰੇ ਤੁਸ ਦਾਸ ਜੋ ਸਭ ਸੋਝੀ ਕਰੇ ਸਭ ਸੰਗਾਤਮ ਦਾਸ ਅਸੀ ਯੋਗ ਨਾਨਕ ਰਾਮਦਾਸ ਪ੍ਰਭ ਕੀ ਆਗਿਆ ਤੁਮ ਧਾਵੇ ਜੋ ਹੈ ਨੂੰ ਪ੍ਰੰਗ ਰਹਿ ਜਾਏ ਪਾਰ ਬ੍ਰਹਮ ਕੇ ਰੰਗ ਜੈ ਗੁਰਾ ਜੀ ਰਸ ਭੋਗੀ ਕਈ ਗੁਰ ਪੰਗੀ ਸਰਪ ਪਾਏ ਕਈ ਗੁਰ ਪਾਤਰ ਮਿਥਨ ਵਜਾਏ ਕਈ ਗੁਰ ਪੰਮ ਪਾਲੀ ਬਸੰਤਰ ਕਈ ਗੁਰ ਦੇਸ਼ ਭੋ ਮੰਡਲ ਕਈ ਕੋਟ ਸਿਰ ਕਈ ਗੁਰ ਦੇਵਦਾਨ ਇੰਦਰ ਸਿਰ ਸਤਰਾ ਸਭ ਸਮਰੀ ਆਪਣੇ ਸੁਰ ਧਾਰੇ
ਨਾਨਕ ਜਿਸਾ ਸਭ ਤੇ ਦਰ ਸਭ ਤੇ ਦੂਰ ਨਾਨਕ ਆਪਣ ਪ੍ਰਿਆ ਭਰਪੂਰ ਕੀ ਗੁਰ ਕਾਲ ਵਾਸੀ ਕੇ ਜੋ ਗੁਰ ਕਾਲ ਦੇ ਗੁਰਮਾਨੀ ਕੀ ਗੁਰ ਕੀ ਤਰੰਤਾ ਕੋਏ ਨਾਨਕ ਜਿਸ ਮਨ ਹਾਰ ਜਤ ਨਯ ਸੋਇ ਪਦੇ ਕਰਨ ਕਰਾਉਣ ਕਰਨ ਜੋ ਗਾ ਜੋ ਉਸ ਭਾਵੇ ਸੋਈ ਹੋ ਗਾ ਕਿ ਮੈਂ ਠਾਕੋ ਠਾਕ ਨਾ ਹਾਰਾਂ ਤੁਰੇ ਵਿੱਚ ਪਾਰਾ ਵਾਰਾ ਮੈਂ ਕਾਲ ਬਦਮਾਵੇ ਮੈਂ ਜੋ ਕੁਮ ਸਮਾਵੇ ਮੈਂ ਜਿਵੇਂ ਹਾਰ ਮੈਂ ਕਰਮ ਪ੍ਰਕਾਰ ਆਪਣ ਵਿਚਾਰ ਦੋਹਾਂ ਸ੍ਰੀਆਮ ਸਵਾਮੀ ਖੇਲੇ ਵਿੱਚ ਅੰਤਰ ਜਾਮੀ ਜੋ ਭਾਵੇ ਸੋ ਕਾਲ ਕਰਾਵੇ ਨਾਲ ਦ੍ਰਿਸ਼ਟੀ ਬਣਾਵੇ ਕਹੋ ਨਕਦ ਕਿਆ ਹੋਇਆ ਆਵੇ ਜੋ ਉਸ ਭਾਵੇ ਸੋ ਕਰਾਵੇ ਇਸ ਕੇ ਹਾਥ ਹੋਏ ਤਾਂ ਸਭ ਕੁਛ ਰਹੇ ਜੋ ਉਸ ਭਾਵੇ ਸੋ ਕਰੇ ਅਣਜਾਤ ਬਖਿਆ ਮੈਂ ਰਚੇ ਜੋ ਜਾਣਦੇ ਆਪਣੇ ਆਪ ਬਚਾਏ ਨਾਨਕ ਸਦ ਭਾਵੇ ਤੋਂ ਬਿਗਰ ਪਾਏ ਸੁਨ ਨੰਦਕ ਮਹਾਂਤਾਈ ਸੁਨ ਨੰਦਕ ਠੰਡਕ ਨਾ ਪਾਈ ਸਤਿਗੁਰ ਨੰਦਕ ਮਹਾਧਿਆਰਾ ਸੁਨ ਨੰਦਕ ਪਰਮੇਸ਼ਰ ਮਹਾਰਾ ਸੁਨ ਨੰਦਕ ਰਾਤ ਹੀਨਾ ਸਤਿਗੁਰ ਨੰਦਕ ਦੁਖੀਆ ਦੇ ਸਤਿਗੁਰ ਨੰਦਕ ਸਰਬ ਰੋਗਾ ਸੁਨ ਨੰਦਕ ਸਰਬ ਰੋਗਾ ਸੁਨ ਨੰਦਕ ਰੋਗ ਮਨ ਰੋਗਾ ਨਾਨਕ ਸੁਨ ਭਾਵੇ ਤੋਂ ਸੁਖਾਵੀ ਹੋਏ ਮੋਕ ਸਦਾ ਰੋਗੀ ਸਦਾ ਪਵੇ ਤਾ ਸਦਾ ਰੋਗੀ ਕਿਸੇ ਕਾਰੇ ਮੇ ਤਾ ਸਦਾ ਰੋਗੀ ਕੋ ਢਾਣ ਲਾ ਕੇ ਸੁਨ ਸਭ ਤੇ ਆ ਗਏ ਸਦਾ ਲੋਕੀ ਮਹਾਨਤਾਰੀ ਸਦਾ ਲੋਕੀ ਸਰਕਾਰੀ ਸਦਾ ਲੋਕੀ ਜਨਮੇ ਮਾਰੇ ਸੰਤੋਖ ਨਾ ਸੁਚਾ ਕਰੇ ਸਦਾ ਲੋਕੀ ਗੁਰਨਾਮ ਉਠਾ ਗੁਰਨਾਮ ਉਠਾ ਨਾ ਸੁਭਾਗ ਨਾ ਲੈ ਲੈ ਸਦਾ ਲੋਕੀ ਨੂੰ ਵੀ ਤੜ ਉੱਤੇ ਲੋਕ ਕਾਜ ਨਾ ਪਹੁੰਚਾਏ ਸਦਾ ਲੋਕੀ ਨਾ ਪਰਮਾਈ ਹੈ ਸਦਾ ਲੋਕੀ ਨੂੰ ਮਿਲ ਲਾਏ ਜੋ ਦਰਦ ਹੋਣ ਸੜੀ ਕਰਵਾਏ ਸਦਾ ਲੋਕੀ ਕੋ ਖਾਤਰ ਕੁਸ਼ਕੂ ਕਰਨ ਲੈ ਕਾਰ ਸਦਾ ਸਦਾ ਤਿਸਕੋ ਨਮਸਕਾਰ ਤਾਕਿ ਮਸਤਰ ਕਰੋ ਰਾਤ ਦਸਰ ਧਿਆਉ ਤੈ ਵਿਚਾਰ ਜਿਸੋ ਕਿਰਪਾ ਕਰੈ ਤਿਸ ਆਪਣ ਨਾਮ ਦੇ ਵਰਭਾਗੀ ਨਾਰ ਦਰਸੀ ਸਲੋਕ ਤੁਸੋ ਸਵਾਲ ਸੁਧਰੋ ਸੁਰੋ ਪ੍ਰਕਰਦਾਈ ਏਕ ਆਸਨ ਮਨ ਕੋ ਨਾਰ ਭਰਮ ਪੂਜਾਇ ਅਸਪਦੀ ਮਹਾਨ ਕੀ ਟੇ ਗੁਰਤੀ ਸਮਝਾਲ ਦੇਵ ਕੋਈ ਕਰ ਭਗਵਾਨ ਸਕਰ ਦੀਆ ਰਹਿ ਅਗਾਈ ਕੋਈ ਸੁਣਾ ਕੇ
ਆਪੇ ਜਾਣੈ ਆਪਣੀ ਜੀ ਕੀ ਆਪ ਸਾ ਧਾਰੂ ਸੰਸਾਰ ਝੂਠ ਪੁਰਤਾ ਤੁਮ ਸੰਗਰਾ ਤਾ ਕਿ ਤਾ ਤੁਮ ਕਹੀ ਨਾ ਜਾਏ ਦੂਸਰ ਕੋਈ ਤਾ ਸੋਚੀ ਪਾਏ ਤਿਸ ਕਾ ਕੀਆ ਤਤ ਪ੍ਰਗਾਨ ਜਨ ਆਵਨ ਕਾ ਦੇ ਸੁਆਉ ਚਰ ਕੈ ਸੁਖ ਪਿਆਵੇ ਨਾਉ ਆਪ ਮੁਕਤ ਮੁਕਤ ਕਰੈ ਸੰਸਾਰ ਨਾਨਕ ਤੂੰ ਜਨ ਕੋ ਸਦਾ ਨਮਸਕਾਰ ਸਰੂਪ ਪੂਰਾ ਪ੍ਰਭ ਕਰਾ ਦਿਆ ਪੂਰਾ ਜਾਕਾ ਨਾਉ ਨਾਨਕ ਪੂਰਾ ਪਾਇਆ ਪੂਰੇ ਏ ਗੁਰ ਗਾਉ ਅਸ਼ਟਪਦੀ ਪੂਰੇ ਗੁਰ ਕਾ ਸੁਪਦੇਸ਼ ਪਾਰ ਬ੍ਰਹਮ ਨਿਤ ਕਰ ਪੀਕ ਸਾਹ ਸਾਹ ਸਿਮਰੋ ਗੋਬਿੰਦ ਮਨ ਤਰ ਕੀ ਉਤਰੈ ਚਿੰਦ ਆਸ ਨਿਤ ਆਗੂ ਤਰੰਗ ਸੰਦਰਾ ਕੀ ਭੂਲ ਮਨ ਮੰਗ ਆਪ ਸੋੜ ਬੇਨਤੀ ਕਰੋ ਸਾਹ ਸੰਗਤ ਸਾਗਰ ਕਰੋ ਕਰਤਨ ਕੀ ਪਰ ਲਿਓ ਭੰਡਾਰ ਨਾਨਕ ਗੁਰ ਪੂਰੇ ਨਮਸਕਾਰ ਕੇ ਕੁਸ਼ਲ ਸਹਿਜਾਨੰਦ ਸੰਗ ਜਾ ਕੈ ਮੱਲਾ ਗਾ ਕਰ ਰੰਗ ਜੈ ਜੈ ਸ਼ਬਦ ਨਾਮ ਗਾਜੈ ਸੁਰ ਸੁਰ ਨਾਮ ਕਰੀ ਪ੍ਰਭ ਗਾਜੈ ਪ੍ਰਤਿ ਵਿਕਾਰ ਬਾਤੂ ਮਾਤੀ ਨਾਲ ਪੁਰਾ ਕਰਕੇ ਸਾਥੇ ਸਰਨ ਜੋ ਸੁਰ ਸਰਦੀ ਆਏ ਕਰ ਕਿਰਪਾ ਪ੍ਰਭਾਵ ਬੁਲਾਏ ਮਿਟੂ ਮੈਂ ਭਈ ਸਭਰੀ ਰਮਤ ਨਾਮ ਸਾਹ ਸੰਗੈ ਸੁਖ ਪ੍ਰਸਾਦ ਭਈ ਗੁਰਦੇਵ ਹਰ ਹਰ ਸਦਾ ਬਲੋ ਜਗਦੀਸ਼।
Thank you.
उन संग भरनायो जो बूंदे चंद्र कुमार जो बूंदे चंद्र कुमार Thank you.
Thank you.
ਸਰਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੀ ਇਸ਼ਨਾਨ ਚੌਂਕੀਆਂ ਝੰਡੇ ਹੋਵੇ
ਜੁਗ ਜੁਗਿਆ ਟਲ ਧਰਮ ਕਜ ਕਾਰ ਬੁਰੋ ਜੀ ਸਿੱਖਾਂ ਦਾ ਮਨੀਵਾ ਮਤ ਜੀ ਮਤ ਦਾ ਰਾਖਾ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਗੁਰੂ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਬਖਸ਼ੋ ਫਿਰਾਣਿਆਂ ਦੇ ਮਾਨ ਨਿਕਾਣਿਆਂ ਦੇ ਤਾਨ ਦੇਵਤਿਆਂ ਦੀ ਹੋਰ ਸੁੱਖੇ ਪਤਾ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਚਰਨ ਕਮਲਾਂ ਪਾਸ ਹਰ ਜਗਸ਼ਿਆ ਪਾਤਸ਼ਾਹੀਆ ਜੇ ਸਤਿਗੁਰ ਨਦਰ ਕਰੇ ਨਿਮਖੇ ਕਰ ਨਾਮ ਦੇ ਮੇਰਾ ਮੰਤਨ ਸੀਤਲ ਹੋਏ ਜੀ ਮਹਾਂਵਾਕ ਅਨੁਸਾਰ ਆਪ ਜੀ ਦੇ ਦਰ ਕਰਦੇ ਪ੍ਰੀਤਮਾਨ ਸਰਦਾਰ ਮੋਹਨ ਸਿੰਘ ਜੀ ਆਪਣੇ ਸਪੁੱਤਰ ਕਾਕਾ ਸੁਰਜੀਤ ਸਿੰਘ ਦੇ ਵਿਆਹ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਕਾਰਜਾਂ ਦੀ ਸਫਲਤਾ ਵਾਸਤੇ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਸਤਿਗੁਰ ਜੀ ਆਪ ਜੀ ਦਾ ਉਹ ਆਸਰਾ ਲਿਆ ਆਪ ਜੀ ਦੇ ਚਰਨ ਪਰਸੇ ਨੇ ਸਤਿਗੁਰ ਜੀ ਆਪ ਜੀ ਦੀ ਹਜ਼ੂਰੀ ਅੰਦਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਜਾਪ ਉਪਰੰਤ ਆਪ ਜੀ ਦੀ ਤੁਰਕੀ ਬਾਣੀ ਦੇ ਕੀਰਤਨ ਛੇ ਪੌੜੀਆਂ ਆਨੰਦ ਸਿੰਘ ਦੀ ਬਾਣੀ ਦੇ ਜਾਪ ਹੋਏ ਨੇ ਸਤਿਗੁਰ ਜੀ ਆਪ ਜੀ ਦੇ ਬੱਚਿਆਂ ਪਾਸੋਂ ਸਮੁੱਚੀ ਸੇਵਾ ਨਿਭਾਉਂਦੀਆਂ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਕਰਨੀ ਅਗਾਹਾਂ ਵਾਸਤੇ ਸਮਤ ਬਖਸ਼ਿਸ਼ ਕਰਨੀ ਦਲ ਜੁੜੀ ਸੰਗਤ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੀ ਸਭਨਾਂ ਦੀਆਂ ਸ਼ੁਭ ਭਾਵਨਾਵਾਂ ਨੂੰ ਪੂਰਨ ਕਰਨਾ ਆਪਣੇ ਚਰਨਾਂ ਦੀ ਪ੍ਰੀਤਾ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਸਤਿਗੁਰ ਜੀ ਜਿਸ ਭਾਵਨਾਵਾਂ ਨਾਲ ਆਪ ਜੀ ਦਾ ਉਹ ਟਾਸਲਾ ਰਿਹਾ ਸੋ ਭਾਵਨਾਵਾਂ ਗੁਰਮਤ ਅਨੁਸਾਰ ਪੂਰੀਆਂ ਕਰਨੀਆਂ ਰੁਝੇ ਕਾਰਜਾਂ ਨੂੰ ਆਪ ਅੰਗ ਸੰਗ ਸਹਾਈ ਕੇ ਸਫਲੇ ਬਣਾਉਣਾ ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਹਮੇਸ਼ਾ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ ਹਰ ਮੈਦਾਨ ਫਤਿਹ ਕਰਨੀ ਕਦਮ ਕਦਮ ਰੇਖੇ ਵਿੱਚ ਲਾਉਣਾ ਦਰ ਇਸੇ ਖੁਸ਼ੀਆਂ ਨੂੰ ਮੁੱਖ ਰੱਖਦੇ ਆਪ ਜੀ ਨੂੰ ਸੁੰਦਰ ਪੁਸ਼ਾਕੇ ਭੇਟ ਕਰਦੇ ਨੇ ਅੰਗੀਕਾਰ ਕਰਨਾ ਸੇਵਕਾਂ ਦੇ ਲੋਕ ਪ੍ਰਲੋਕ ਵਿੱਚ ਪੜਦੇ ਗਜਣੇ ਦਰ ਕਰਤੋਂ ਨਾਮ ਸਿਮਰਨ ਦੇ ਰੁਕਤਾ ਚੜ੍ਹਦੀ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਕੜਾ ਪ੍ਰਸ਼ਾਦ ਜੀ ਦੇ ਹਾਜ਼ਰ ਦਰ ਪ੍ਰਵਾਨ ਹੋਏ ਪ੍ਰਵਾਨ ਹੋਇਆ ਪ੍ਰਸ਼ਾਦ ਸਿੰਘ ਕੁਝ ਵਰਤੇ ਕਰੋ ਕਿਰਪਾ ਰਾਹੀ ਹੁਕਮ ਬਖਸ਼ਿਸ਼ ਕਰਕੇ ਸੰਤਾਨ ਨਿਹਾਲ ਕਰੋ ਹੁਕਮ ਤੇ ਚਲਣ ਦਾ ਬਲ ਬਖਸ਼ੋ ਸੋਈ ਪਿਆਰੇ ਮੇਲ ਜਨਾ ਮਿਲਿਆ ਜੀ ਦਾ ਹੀ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰ ਜੀ ਰੇ ਕਟੇਕ ਤੂੰ ਲਾ ਕੇ ਬਡਾਲੀ ਆਸ ਨਾਨਕ ਨਾਮ ਧਿਆਈਐ ਕਾਰਜ ਆਵੈ ਆਸ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮ ਕੇ ਕਰ ਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ ਸਤਨਾਮ ਧੰਨਵਾਦ ਕੇ ਗੁਰੂ ਸਾਹਿਬ ਜੀਓ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁਖ ਰੂਪ ਕਾੜੀ ਦਾ ਪੰਨਾ ਆਨੰਦ ਕਰੈ ਨਰ ਨਾਰੀ ਕਰ ਕਰ ਪ੍ਰਭ ਕਿਰਪਾ ਧਾਰੀ
ਪਰਮੇਸ਼ਰ ਦਿੱਤਾ ਬੰਨਾ ਦੁੱਖ ਰੂਹ ਕਾ ਡੇਰਾ ਭੰਨਾ ਆਨੰਦ ਕਰੈ ਨਰ ਨਾਰੀ ਕਰ ਕਰ ਪ੍ਰਭ ਕਿਰਪਾ ਧਾਰੀ ਸੰਤੋ ਸੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਜਾਈ ਰਕਾਉ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ ਦਿਆਲ ਪੁਰਖ ਮਿਹਰਵਾਨਾ ਕਰ ਨਾਨਕ ਸਾਚ ਬਖਾਨਾ ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ ਦਿਆਲ ਪੁਰਖ ਮਿਹਰਵਾਨਾ ਹਰ ਨਾਨਕ ਸਾਚ ਬਖਾਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਦਰ ਕਰਦੇ ਸੇਵ ਪਰਿਵਾਰ ਵੱਲੋਂ ਕਾਕਾ ਸੰਦੀਪ ਸਿੰਘ ਦੇ ਵਿਆਹ ਦੀਆਂ ਖੁਸ਼ੀਆਂ ਦੇ ਸੰਬੰਧ ਵਿੱਚ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਉੱਟ ਆਸਰਾ ਲਿਆ ਗਿਆ। ਸਤਿਗੁਰੂ ਜੀ ਕਿਰਪਾ ਕਰਨ ਸਮੂਹ ਪਰਿਵਾਰ ਦੀ ਸਿਰ ਤੇ ਮਿਹਰ ਪ੍ਰਿਆਤ ਰੱਖਣ ਖੁਸ਼ੀਆਂ ਕਿਹੜੀ ਚੜ੍ਹਦੀ ਕਲਾਈ ਦਾ ਆਤ ਬਖਸ਼ਿਸ਼ ਕਰਨ ਕਰਨ ਲੈਂਦੇ ਕਾਰਜ ਰਾਸ ਕਰਨ ਸਿਰਕਾ ਕਰਨ ਹੁਣ ਸਮਾਪਤੀ ਕੈਕੜਾ ਪ੍ਰਸ਼ਾਦ ਦੀ ਦੇਗ ਵਰਤਾਈ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਏਕ ਬਹਾਦਰ ਸਿਮਰੈ ਓਂਕਾਰ ਨਾਮ ਦਿਆਵੇ ਧਾਈ ਸਥਾਨ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਥਾਨ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀਦਾਰ ਦਾ ਧਿਆਨ ਖਾਲਸੇ ਬੋਲੋ ਜੀ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਲੋਕਿਆਂ ਦੀ ਔਰ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਚਰਨ ਕੁੰਡਲਾਂ ਪਾ ਸਰਜੈ ਐਸ ਸੰਪੂਰਨ ਧੋਈ ਆਪ ਜੀ ਦੇ ਪਾਵਨ ਚਰਨ ਸਰੂਪ ਦੀ ਸੇਵਾ ਕੀਤੀ ਜੀ ਸਹਿਬ ਜੀ ਕਰੋ ਕਿਰਪਾ ਸੇਵਕਾਂ ਦੇ ਗ੍ਰਹਿ ਵਿਖੇ ਆਪਣੇ ਨਿੱਜੀ ਸਥਾਨ ਤੇ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਰਸਤੇ ਕੰਮ ਸੰਗ ਸਹਾਈ ਹੋਣਾ ਰੂਦੇ ਕਾਰਜਾਂ ਨੂੰ ਆਪ ਅੰਗ ਸੰਗ ਸਹਾਈ ਤੇ ਸਭਲੇ ਬਾਣ ਸਹੀ ਪਿਆਰੇ ਮੇਲ ਜਿਹੜਾ ਮਿਲਿਆ ਆਪ ਜੀ ਦਾ ਨਾਮ ਤੇ ਪਾਵੇ ਨਾਨਕ ਨਾਮ ਚੰਗੀ ਕਰੋ ਤੇਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੜੇ ਪਾਣੀ ਕੱਟ ਗਿਆ ਤਿਲਕਣ ਹੋ ਗਿਆ ਥੋੜੇ ਥੋੜਾ ਬਿਲਕੁਲ ਛਿੱਟਾ ਨਾਲ ਪਾਣੀ ਤਿਲਕਣ ਹੋ ਗਿਆ ਉਂਗਲੀ ਵਰਤੇ ਉਂਗਲੀ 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 ਦੇ ਹੋ ਕੇ ਛਿੱਟਾ ਵਰਤੇ ਗੁਰੂ ਵਾਹਿਗੁਰੂ